जिहड़ा साडा एडा महान तख्त है जिथे दसवें पातशाह बहुत लम्मा टाइम रहे है, गुरु ग्रंथ साहब दीआं बीड़ां दी संपादना होई, एडी पवित्र धरती है, चप्पा चप्पा इस धरती का जिहड़ा दसम पातशाह दी चरण छोह प्राप्त है, तो हाल इत्थे आ होया पिया है। सत श्री अकाल पंजाबीओ, मैं थोड़ा अपना माण बठिंडे वाला, थोनों सारे नूं पता ही है सिखां दे पंज तख्त ने, जिन्हां दे विचों तीन तख्त पंजाब दे विच आउंदे ने, तख्त श्री केसगढ़ साहब, तख्त श्री अकाल तख्त साहब, तख्त श्री दमदमा साहब। तो पिछले दिन एक बाई का मैनू फोन आया जिहड़ा काफ़ी दूरों इत्थे नतमस्तक होण आया सी, तख्त श्री दमदमा साहब। बड़ी शरदा वह कहिंदा मेरे मन दे विच सीगी भी जिथे मैं जाऊँ, जिथे सब तो ज़्यादा समा गुरु गोबिंद सिंह जी रहे ने, जिथे श्री गुरु ग्रंथ साहब श्री गुरु गोबिंद सिंह ने इत्थे हथीं लिखत की है ना, तो वह बंदा कहिंदा जी बड़ी शरदा दे नाल मैं देखा बड़ा सोहना, पहली बार कहिंदा मैं आया सी भी बड़ी सोहनी वह धरती होनी है, मैं तो एक बार कहिंदा जो मैं जाके बस स्टैंड दे विच उतरिया कहिंदा मेरा मन बड़ा दुखी होया क्योंकि भोरा भी साफ सफाई नहीं सी। सब तो पहला मैं थोनों साफ सफाई थोड़े सामने सारा मैं दिखाऊंगा, तुसी आप ही देखी चलो कितनी साफ सफाई है, ठीक है जी। तो आ तुसी देखी चलो, कोई इत्थे पानी दे पीण दा प्रबंध नहीं, पता नहीं प्रशासन कित्थे सुत्ता पिया। थोनों सब तो पहला मैं वाटर कूलर दिखा दिया जी, आ ठंडे पानी वाला वाटर कूलर पता नहीं किन्ने समय तो इत्थे पिया गा। उस तो बाद जे कोई माड़ा मोटा पानी पीने का प्रबंध है तो यह है, आ देखो बाई हुणी पानी पी जांदे आ, ते आ देखो की हाल है, नीचे इन्नी पवित्र धरती साडे गुरुआं दी, ते उत्थों दे बस स्टैंड का यह हाल होवे। ते मैं थोनों अंदरों एक बार जो बाथरूम वह दिखाने की कोशिश, थोनों मैं जिहड़ी मरदाना टॉयलेट दिखाउण लग्गिया, साफ सफाई आ तुसीं देख लो, ते इन्नी पवित्र धरती जिथे आ देखो इन्हां नूं तां चल्लिआं नूं पता नहीं किन्ना क समां हो गया, जिथे विसाखी लगती है श्रोमणी कमेटी नूं चंगी विसाखी दे मेले ठीक है बई कमाई हुंदी है, ते उपरों थोनों पहला तां मैं दिखा दिया छत तों जाले जिहड़े साफ करे नूं पता नहीं किन्ना क समां हो गया, सानूं नहीं पता किहदी जिम्मेवारी हुंदी है, पर आपां किते भी इहो जी महान धरती ते चले जाओ थोनू साफ सफाई ना गिराओ, चाहे तुसीं अंबरसर चले जाओ बस स्टैंड दे विच, पर इन्नी महान धरती यार आ देखो कूड़ा निरा निरा बीमारियां दा घर, आ देखो साफ सफाई तां कदे होई नहीं, कदे साफ सफाई तां होई ही नहीं, आ देखो इत्थे आ के बंदा की सोचदा होगा जिहड़ा दूरों आऊगा, इत्थे विदेशां दे विचों भी यात्रू आउंदे होणगे जिहड़े कितों होर चल के बस राही आउंदे होणगे जां किसे कोई बस चढ़दे होणगे, ते तुसीं छत ते जाले आपे देख लो बई, वीडियो शेयर कर दो, जो भी सिख धर्म का सत्कार करता बई शेयर कर दो, आप सारे करते हैं आ फोटोआं दी भी साफ सफाई नूं पता नहीं किन्ना टाइम हो गया होगा, पखे एक आ चल रहा उधर सारे ही खड़े ने, आ देख लो भीरे बेशक ज़्यादा गर्मी की रुत नहीं है कोई ना, ते चलो तो रुत का करके हो सकता नहीं एड्डी लोड़ हैगी, ते थोनू मैं देखते जायो तुसीं देख लो थल्ले किन्नी साफ सफाई है, ठीक है एडे एडे टोए बड़े बड़े जिथे चार कनियां पै जाण लख लख पानी खड़ जांदा, वह भी थोनू मैं टोए दिखाऊँ जिथे बसां दे विच चढ़ना ते उतरना बड़ा मुश्किल हो जाता, ये तलवंडी आ देखो तुसीं जाले आप देख रहे हो बिठा जाले बिठा, आ देखो ये मैनू नहीं पता ये कैपसूल गोली की पे, अच्छा मैनू नहीं पता कि जिम्मेवारी होंगी है, तो जे आप गल करिए वैसे मैं किसी का आ देखो पंछी भी इतने मरे पे ने, किसी ने कोई इतने साफ सफाई वाला प्रबंध है नहीं जां की गल है, जे गल करिए वैसे असी किसी नूं नहीं कहना चाहते असी किसी सरकार नूं, पर मैनू इन्ना क जरूर पता है भी जो इतों के एम एल ए आ उन्हां दी रहायश इत्थे ही है तलवंडी साबो दे विच ही उन्हां दी रहायश हैगी, ते उन्हां नूं इक कैबिनेट दा अहुदा भी दित्ता गया होया साडी भैण नूं, ते चलो उदों पहलां भी मैनूं लगदा यही हाल सी कांग्रेस सरकार वेले भी, ते बीमारियां नूं दे रहा सद्दा
ਤੁਹਾਨੂੰ ਇਹ ਵੀ ਦਿਖਾ ਰਿਹਾ ਬਿਮਾਰੀਆਂ ਨੂੰ ਦੇ ਰਿਹਾ ਸਿੱਧਾ। ਹੁਣ ਤਾਂ ਚਲੋ ਪਹਿਲਾਂ ਜੋ ਵੀ ਸੀ ਕਿਸੇ ਦਾ ਵੀ ਚਲੋ, ਹੁਣ ਇਹ ਵੀਡੀਓ ਮੇਰੀ ਪ੍ਰਸ਼ਾਸਨ ਤੱਕ ਜਾਂ ਮੇਰੀ ਉਸ ਭੈਣ ਤੱਕ ਇਹ ਪਹੁੰਚਦੀ ਕਰ ਦੇ ਵੀ ਜਿਹਨਾਂ ਦਾ ਇੱਥੇ ਪਿੰਡ ਵੀ ਲੋਕਲੀ ਆ ਅਤੇ ਰਹਿਣਾ ਵੀ ਆ, ਦੇਖੋ ਬਿਮਾਰੀਆਂ ਨੂੰ ਦੇ ਰਿਹਾ ਸਿੱਧਾ। ਠੀਕ ਹੈ ਨਾ ਜੀ, ਇਹ ਬੱਸ ਸਟੈਂਡ ਦੀ ਮਾਂਗਰਲੀ ਸਾਈਡ ਹੈ, ਬੱਸ ਸਟੈਂਡ ਦੀ ਮਾਂਗਰਲੀ ਜਗ੍ਹਾ ਕਰੋੜਾਂ ਦੀ ਲਾਗਤ ਨਾਲ ਬਣਿਆ ਹੋਇਆ। ਆਹ ਦੇਖੋ ਜੀ, ਕਰੈਕਸ ਦੀਆਂ ਸ਼ੀਸ਼ੀਆਂ ਜਿਹੜੀਆਂ ਨਸ਼ੇ ਵਾਲੀਆਂ ਸ਼ੀਸ਼ੀਆਂ ਹੁੰਦੀਆਂ ਉਹ ਅੱਡੇ ਦੇ ਵਿੱਚ ਸ਼ਰੇਆਮ ਡਿੱਗੀਆਂ ਪਈਆਂ ਨੇ, ਅਤੇ ਤੁਸੀਂ ਆਹ ਦੇਖੋ। ਤੁਸੀਂ ਕਦੇ ਸੋਚ ਸਕਦੇ ਹੋ ਵੀ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਬੱਸ ਸਟੈਂਡ ਇਹ ਹੋ ਸਕਦਾ, ਜਿੱਥੇ ਬੜੀ ਦੂਰੋਂ ਦੁਨੀਆ ਭਰ ਦੇ ਵਿੱਚੋਂ ਯਾਤਰੂ ਆਉਂਦੇ ਵੀ ਨੇ, ਆ ਵੀ ਸਕਦੇ ਨੇ ਕਿਤੋਂ ਵੀ, ਹੈ ਨਾ, ਅਤੇ ਕਿਤੋਂ ਵੀ ਬੰਦਾ ਆ ਸਕਦਾ। ਜਿਹੜੇ ਉਹਨੇ ਬਾਈ ਨੇ ਮੈਨੂੰ ਫੋਨ ਕਰਿਆ, ਆਹ ਦੇਖੋ ਇੱਥੇ ਲੱਕ ਲੱਕ ਡੂੰਘੇ ਜਿਹੜੇ ਟੋਏ ਆ, ਜਦੋਂ ਇੱਥੇ ਮੀਂਹ ਪੈ ਜਾਂਦਾ ਹੋਊਗਾ ਜਾਂ ਮੀਂਹ ਪੈ ਜਾਂਦਾ ਹੈ ਤਾਂ ਇੱਥੋਂ ਬੱਸ ਦੇ ਵਿੱਚ ਉਤਰਨਾ ਚੜ੍ਹਨਾ ਬੜਾ ਮੁਸ਼ਕਲ ਹੋ ਜਾਂਦਾ ਹੋਊਗਾ। ਠੀਕ ਹੈ, ਅਤੇ ਆਹ ਦੇਖੋ ਤੁਸੀਂ ਟੋਏ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਬਾਈ ਜੀ ਕੀ ਦਿਖਾਈ ਜਾਵਾਂ, ਚਾਰ ਚੁਫੇਰੇ ਗੰਦ ਹੋਇਆ ਪਿਆ। ਆਹ ਦੇਖੋ ਕਿੰਨੇ ਡੂੰਘੇ ਡੂੰਘੇ ਟੋਏ ਨੇ, ਤੁਹਾਨੂੰ ਤੁਸੀਂ ਅੰਦਾਜ਼ਾ ਲਾਓ ਆਪ। ਅੱਡੇ ਦੇ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ, ਚਾਹੇ ਛੋਟੇ ਛੋਟੇ ਮੰਡੀਆਂ ਹੋਣ, ਜਮਾਦਾਰ ਬਾਈ ਉਹ ਹੁੰਦੇ ਆ, ਸਫਾਈ ਵਾਲੇ ਕਰਮਚਾਰੀ ਹੁੰਦੇ ਆ, ਪਰ ਇੱਥੋਂ ਵਾਲੇ ਤਾਂ ਪਤਾ ਹੀ ਨਹੀਂ ਵਿਚਾਰੇ ਕਿੰਨੀ ਕੁ ਲੰਮੀ ਛੁੱਟੀ 'ਤੇ ਗਏ ਆ ਜਾਂ ਰੱਖੇ ਹੀ ਨਹੀਂ ਗਏ ਜਾਂ ਕੀ ਕਾਰਨ ਉਹਦਾ ਨਹੀਂ ਸਾਨੂੰ ਪਤਾ। ਠੀਕ ਹੈ, ਉਹਦਾ ਸਾਨੂੰ ਕੋਈ ਪਤਾ ਨਹੀਂ, ਸਾਨੂੰ ਹੁਣ ਅਸੀਂ ਤਾਂ ਇੱਕ ਦਿਖਾ ਸਕਦੇ ਹਾਂ ਵੀ ਅੱਜ ਵਾਲੇ ਕੋਈ ਬਣਤਰ ਦੇ ਵਿੱਚ ਕਮੀ ਨਹੀਂ, ਅੱਡਾ ਕਰੋੜਾਂ ਦੀ ਲਾਗਤ ਨਾਲ ਥੋੜ੍ਹਾ ਸਮਾਂ ਪਹਿਲਾਂ ਬਣਿਆ ਗਾ। ਇੱਥੋਂ ਕੁਛ ਥੋੜ੍ਹੀ ਜਿਹੀ ਦੂਰ 'ਤੇ, ਥੋੜ੍ਹੀ ਜਿਹੀ ਦੂਰੀ 'ਤੇ ਤਖ਼ਤ ਸਾਹਿਬ ਜਿਹੜੇ ਹੈਗੇ ਨੇ, ਦਮਦਮਾ ਸਾਹਿਬ ਮੌਜੂਦ ਨੇ। ਆਹ ਦੇਖੋ ਕਿਸੇ ਪਾਸੇ ਵੀ ਤੁਸੀਂ ਉਧਰ ਲਾਂਘਾ ਜਿਹੜਾ, ਉਧਰ ਜਿਹੜਾ ਲਾਂਘਾ ਕਿਸੇ ਪਾਸੇ ਵੀ ਤੁਸੀਂ ਲੰਘ ਨਹੀਂ ਸਕਦੇ। ਪਿੱਛੇ ਗੰਦ ਦੇ ਢੇਰ ਵੱਜੇ ਹੋਏ ਨੇ, ਮੈਂ ਤੁਹਾਨੂੰ ਦਿਖਾ ਦਿਆਂ। ਕਦੇ ਵੀ ਕਿਸੇ ਨੇ ਇੱਥੇ ਗੇੜਾ ਮਾਰਨਾ ਕਿਸੇ ਨੇ ਜ਼ਰੂਰੀ ਨਹੀਂ ਸਮਝਿਆ। ਪਿੱਛੇ ਗੰਦ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਆਹ ਦੇਖੋ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ। ਇੰਨੀ ਸਾਡੀ ਮਹਾਨ ਪਵਿੱਤਰ ਧਰਤੀ, ਠੀਕ ਹੈ ਜੀ, ਐਡੀ ਸਾਡੀ ਮਹਾਨ ਸਿੱਖ ਕੌਮ ਇੱਥੇ ਨਮਸਤਕ ਹੋਣ ਆਉਂਦੀ ਆ, ਚਾਹੇ ਵਿਸਾਖੀ ਵੇਲੇ ਉਹ ਵੀ ਬੜੀ ਰੌਣਕਾਂ ਸੰਗਤ ਆਉਂਦੀ ਰਹਿੰਦੀ ਆ। ਪਾਣੀਆਂ ਦਾ ਪੀਣ ਦਾ ਕੋਈ, ਠੰਡੇ ਪਾਣੀ ਦਾ ਪ੍ਰਬੰਧ ਨਹੀਂ, ਚਲੋ ਹੁਣ ਤਾਂ ਰੁੱਤ ਗਈ, ਪਰ ਤੁਹਾਨੂੰ ਲੱਗਦਾ ਵੀ ਇਹ ਕਿੰਨਾ ਟਾਈਮ ਪਹਿਲਾਂ ਜਿਹੜਾ ਇਹ ਵਾਟਰ ਕੂਲਰ ਚੱਲਿਆ ਹੋਊਗਾ। ਅਤੇ ਹੁਣ ਆਪਾਂ ਤੁਹਾਨੂੰ ਜਿੰਨਾ ਕੁ ਦਿਖਾ ਸਕਦੇ ਸੀ ਦਿਖਾ ਤਾ, ਜਾਲੇ ਤਾਂ ਤੁਸੀਂ ਦੇਖ ਹੀ ਲਏ। ਹੁਣ ਆਪਾਂ ਬਾਈ ਨਾਲ ਗੱਲ ਕਰਦੇ, ਇੱਕ ਬਾਈ ਨਾਲ ਆਪਾਂ ਅੱਡੇ ਇੰਚਾਰਜ ਵਾਲਿਆਂ ਨੂੰ ਜਿਹੜੇ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਲੱਗਿਆ ਜੀ ਤੁਹਾਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਬੱਸ ਸਟੈਂਡ ਦੇਖ ਕੇ? ਬੱਸ ਸਟੈਂਡ ਬਾਈ ਜੀ, ਅਸੀਂ ਬੱਸ ਤੋਂ ਉਤਰੇ ਆ ਇੱਥੇ ਦਰਸ਼ਨਾਂ ਵਾਸਤੇ ਆਏ ਸੀ, ਤੇ ਦੇਖੋ ਤੁਸੀਂ ਹਾਲ ਯਾਰਾ ਕੀ ਹਾਲ ਕਰਿਆ ਹਨਾ ਇਹਨਾਂ ਨੇ। ਤੇ ਇੱਥੇ ਜਿਹੜਾ ਸਾਡਾ ਐਡਾ ਮਹਾਨ ਤਖ਼ਤ ਹੈ ਜਿੱਥੇ ਦਸਵੇਂ ਪਾਤਸ਼ਾਹ ਬਹੁਤ ਲੰਮਾ ਟਾਈਮ ਰਹੇ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੀ ਸੰਪਾਦਨਾ ਹੋਈ, ਐਡੀ ਪਵਿੱਤਰ ਧਰਤੀ ਆ, ਚੱਪਾ ਚੱਪਾ ਇਸ ਧਰਤੀ ਦਾ ਜਿਹੜਾ ਦਸਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ। ਅਤੇ ਹਾਲ ਇੱਥੇ ਆ ਹੋਇਆ ਪਿਆ, ਪਿਛਲੇ ਲੰਮੇ ਟਾਈਮ ਤੋਂ ਨਾ ਕੋਈ ਪਾਣੀ ਦਾ ਨਿਕਾਸ ਹੈ, ਜਦੋਂ ਮੀਂਹ ਪੈਂਦਾ ਗੋਡੇ ਗੋਡੇ ਪਾਣੀ ਖੜਦਾ। ਆਹ ਤੁਸੀਂ ਟੋਏ ਦੇਖ ਹੀ ਲਏ ਹਨਾ, ਜਦੋਂ ਆਪਾਂ ਕਿਸੇ ਪ੍ਰਬੰਧਕਾਂ ਨਾਲ ਗੱਲ ਕਰਦੇ ਹਾਂ ਜਾਂ ਅੱਡੇ ਵਾਲਿਆਂ ਨਾਲ, ਉਹ ਮੁੰਡਿਆਂ ਨਾਲ ਅਸੀਂ ਵੀ ਗੱਲ ਕੀਤੀ, ਉਹ ਕਹਿੰਦੇ ਬਾਈ ਅਸੀਂ ਤਾਂ ਪੈਸੇ ਇਕੱਠੇ ਕਰਕੇ ਦੇਣੇ ਆ, PRTC ਵਾਲਿਆਂ ਨੂੰ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ, ਕੋਈ ਸੁਣਵਾਈ ਨਹੀਂ। ਉਹ ਕਹਿੰਦੇ ਦੋ ਵਾਰੀ ਅਸੀਂ ਜਿਹੜੀ ਹਲਕੇ ਦੀ ਮੌਜੂਦਾ MLA ਹੈ ਉਹਨੂੰ ਵੀ ਮਿਲ ਚੁੱਕੇ ਹੈ, ਸਾਡਾ ਕਿਤੇ ਨਹੀਂ ਫੋ ਪੈ ਰਿਹਾ। ਐਡਾ ਯਾਰ ਮਾੜਾ ਹਾਲ ਹੈ, ਦੇਖੋ ਤੁਸੀਂ ਹਾਲ ਇੱਦੂ ਦਾ। ਯੂਪੀ ਬਿਹਾਰ ਦੇ ਜਿਹੜੇ ਬੱਸ ਸਟੈਂਡ ਨੇ ਜਿੱਥੇ ਲੋਕ ਮੋਨੇ ਘੋਨੇ ਰਹਿੰਦੇ ਆ, ਜਾਂ ਕੋਈ ਆਮ ਗੁਰੂ ਘਰ ਨੇ ਜਿੱਥੇ ਪਿੰਡਾਂ ਸ਼ਹਿਰਾਂ ਦੇ ਵਿੱਚ, ਉੱਥੇ ਇੱਦੂ ਵਧੀਆ ਪ੍ਰਬੰਧ ਹੈ ਯਾਰ। ਐਡਾ ਸਾਡਾ ਪਵਿੱਤਰ ਸਥਾਨ ਹੈ ਅਤੇ ਇਹਦਾ ਪ੍ਰਬੰਧ ਦਾ ਬੇੜਾ ਬਹਾਇਆ ਪਿਆ ਜਮਾਂ ਇਹਨਾਂ ਨੇ ਯਾਰ। ਬਾਈ ਜੀ ਮੈਨੂੰ ਨਾ ਤਕਰੀਬਨ ਹਫ਼ਤਾ ਕੁ ਪਹਿਲਾਂ ਇੱਕ ਬਾਈ ਦਾ ਫੋਨ ਆਇਆ ਸੀ, ਉਹ ਆਨੰਦਪੁਰ ਸਾਈਡ ਤੋਂ ਕਿਸੇ ਪਾਸੋਂ ਆਇਆ ਸੀ ਪਹਿਲੀ ਵਾਰ ਇੱਥੇ ਦਰਸ਼ਨ ਕਰਨ। ਉਹ ਕਹਿੰਦਾ ਬਾਈ ਮੈਂ ਜਦੋਂ ਇੱਥੇ ਆ ਕੇ
ਉਤਰਿਆ ਨਾ ਕਹਿੰਦਾ ਮੇਰਾ ਸੱਚੀ ਰੋ ਨਿਕਲ ਗਿਆ ਕਿਉਂਕਿ ਕਹਿੰਦਾ ਮੇਰੇ ਮਨ ਚ ਇਹ ਸੀ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਇੰਨਾ ਸਮਾਂ ਰਹੇ ਕਿੰਨੀ ਕੁ ਪਵਿੱਤਰ ਨਗਰੀ ਹੋਊਗੀ ਹਨਾ ਹੁੰਦਾ ਹੀ ਨਾ ਆਪਾਂ ਮਨ ਚ ਬਣਾ ਲੈਂਦੇ ਹਾਂ ਬਈ ਇੱਥੋਂ ਤੁਸੀਂ ਜਾਓ ਇੱਥੋਂ ਜਾਂਦਿਆਂ ਦਾ ਪਹਿਲਾਂ ਤਾਂ ਅੱਡੇ 'ਚ ਹੀ ਆਹ ਹਾਲ ਹੋ ਜਾਂਦਾ ਫਿਰ ਗੁਰੂ ਘਰ ਬਈ ਇੱਥੋਂ ਸਾਰੇ ਹੀ 100 ਮੀਟਰ ਨਹੀਂ 100-150-200 ਮੀਟਰ ਲਾ ਲਓ ਤੁਸੀਂ ਐਂ ਜੇ ਵਗਲ ਕੇ ਜਾਣਾ ਅਤੇ ਸਾਰਾ ਉਹ ਜਿਹੜਾ ਗਲਿਆਰਾ ਮੇਨ ਉਹ ਪੱਟ ਕੇ ਸਿੱਟਿਆ ਪਿਆ ਸਾਰਾ ਬੁਰਾ ਹਾਲ ਆ ਯਾਰ ਲੈ ਕੇ ਚੌਂਕ ਯਾਰ ਭਾਈ ਗਲਿਆਰਾ ਤਾਂ ਚੱਲ ਟਾਈਮ ਲੱਗੂ ਉਹਨੂੰ ਚੈਨਣ ਨੂੰ ਜਾਂ ਬਣਾਉਣ ਨੂੰ ਝਾੜੂ ਤਾਂ ਵੱਜ ਸਕਦਾ ਉਹ ਕਿਹੜੀ ਜ਼ਿੰਮੇਵਾਰੀ ਕਿਹੜੀ ਜ਼ਿੰਮੇਵਾਰੀ ਪੀਆਰਟੀਸੀ ਹੁੰਦੀ ਹੈ ਜੀ ਪੀਆਰਟੀਸੀ ਅੱਡੇ ਵਾਲਿਆਂ ਦੀ ਜ਼ਿੰਮੇਵਾਰੀ ਹੈ ਬਾਈ ਇੱਥੋਂ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਉਹ ਬਾਥਰੂਮ ਨੇ ਲੇਡੀਜ਼ ਬਾਥਰੂਮ ਉਹਨੂੰ ਜਿੰਦਾ ਲੱਗਿਆ ਪਿਆ ਬਾਥਰੂਮ ਕਰਨ ਵਾਸਤੇ ਬਾਥਰੂਮ ਨਹੀਂ ਹੈਗਾ ਉਹਨੂੰ ਜਿੰਦਾ ਲਮਕੀ ਜਾਂਦਾ ਤੇ ਜਿਹੜਾ ਪੀਆਰਟੀਸੀ ਦਾ ਦਫ਼ਤਰ ਹੈ ਇੱਥੇ ਅਫਸਰਾਂ ਵਾਲਾ ਉਹਨੂੰ ਜਿੰਦਾ ਕੱਲਾ ਉਹ ਜੈਂਟਸ ਬਾਥਰੂਮ ਆ ਉਹ ਨਾ ਹੋਇਆ ਵਰਗਾ ਕੋਈ ਟੂਟੀ ਨਹੀਂ ਚੱਲਦੀ ਉਹਦੇ 'ਚ ਕੋਈ ਪਾਣੀ ਦਾ ਪ੍ਰਬੰਧ ਨਹੀਂ ਬੁਰਾ ਹਾਲ ਹੈ ਤੁਸੀਂ ਉਹਦਾ ਵੀ ਸ਼ੋਟ ਲੈ ਲਿਓ ਵਿੱਚ ਦਿਖਾ ਦਿਓ ਕੋਈ ਲੱਗਦਾ ਤੁਹਾਨੂੰ ਆਪਣੀ ਇਸ ਵੀਡੀਓ ਦੇ ਬਾਰੇ ਕੋਈ ਅਸਰ ਹੋਊਗਾ ਬਾਈ ਲੋਕ ਸ਼ੇਅਰ ਕਰਨਗੇ ਵੱਧ ਤੋਂ ਵੱਧ ਜਿਹੜੇ ਪੰਜਾਬ ਦੇ ਦਰਦੀ ਸਿੱਖੀ ਦੇ ਤੇ ਅਸੀਂ ਲੋਕ ਨੇ ਇਨਸਾਫ ਪਸੰਦ ਲੋਕ ਨੇ ਵੀਡੀਓ ਸ਼ੇਅਰ ਕਰਨਗੇ ਵੱਧ ਤੋਂ ਵੱਧ ਠੀਕ ਹੈ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।